ਤੀਜਾ ਵੀ ਪਾ ਲਓ। ਇਹ ਫਾਰਮ ਟਰੈਕ ਥੋੜਾ ਪਾ ਕਰ ਲਈ ਪਾਣਾ ਹੁਣ ਤਾਂ ਲੈ ਜਾਣਗੇ। ਹੁਣ ਵੇਖੀ ਸੋਨਾਲੀਕਾ ਆ ਗਿਆ ਨਾ, ਹੁਣ ਨਿਕਲ ਜੂਗਾ। ਵੀਡੀਓ ਬਣਾਉਣਾ ਦੇ ਬਣਾਉਣਾ ਪਿਆ ਹੁਣ ਬਣ ਗਿਆ। ਹੁਣ ਕੀ ਕਰਨਾ ਨਿਕਲ ਗਈ। ਇੱਧਰ ਅੰਗਰੇਜ਼ ਸਿੰਘ ਜੀ ਕਹਿੰਦੇ ਵੀਡੀਓ ਨਹੀਂ ਬਣਾਉਣ ਦਿੰਦੇ ਪਏ। ਲੈ ਵੀ ਫੇਰ ਫਸ ਗਿਆ ਜੌਂਡੀਅਰ 5210 4x4। इधर आ जा पा, पीछे आ जा। Oi,
ਚਲੋ ਜੀ ਲੈ ਗਿਆ ਚਲੋ ਜੀ ਚਲੋ ਤੇ ਮੈਂ ਵੀ ਦੋ ਟਰੈਕਟਰਾਂ ਤੋਂ ਨਹੀਂ ਨਿਕਲਦਾ ਓਏ ਆ ਵੀ ਨਾ ਬਾਜੇ
ਪਿਆ ਇੱਧਰ ਹੈ ਜੀ ਲੈ ਵੀ ਉਹਨਾਂ ਦਾ ਕੱਢਿਆ ਨਹੀਂ ਹੁਣ ਇਹਨਾਂ ਦੇਖਦੇ ਆ ਸੋਨਾਲੀਕਾ ਵਰਸਸ ਸੋਨਾਲੀਕਾ ਚਲੋ ਚਲੋ ਲੈ ਗਿਆ ਓਏ ਜਾਣੇ ਓ ਉੱਧਰ ਖੜ ਗਏ ਨਹੀਂ ਸਾਈਡ ਤੇ ਹੋ ਜਾ ਪਾ ਓਏ ਪਾ ਸਾਈਡ ਤੇ ਹੋ
ਲੰਬੜਦਾਰਾਂ ਨਾਲ ਲੈ ਉਹ ਟਰੈਕਟਰ ਜ਼ਿਆਦਾ ਜ਼ੋਰ ਮਾਰਦਾ ਲੰਬੜਦਾਰਾਂ ਨਾਲ ਟਰੈਕਟਰ ਜ਼ਿਆਦਾ ਜ਼ੋਰ ਮਾਰਦਾ ਉਹਨਾਂ ਨੂੰ ਕਰ ਲੋ ਇਹਨੂੰ ਉਹਨਾਂ ਨੂੰ ਕਰ ਲੋ ਐ ਬਣਾ ਲੋ ਐ ਤੀਜੇ ਹਾਈ ਚ ਪਾਈ ਫਿਰਦਾ ਤੀਜੇ ਹਾਈ ਚ ਪਾਇਆ ਹੋਇਆ ਇਹ ਗਿੱਲਾ ਜਿਹਾ ਥੋੜਾ ਜਿਹਾ ਹਾਂਜੀ ਉਹ ਤੀਜਾ ਪਾੜੋ ਲੈ ਵੀ ਬੰਦਾ ਕਹਿੰਦਾ ਤੀਜਾ ਟਰੈਕਟਰ ਪਾਣਾ ਇੱਕ ਕਹਿੰਦਾ ਨਹੀਂ ਪਾਣਾ चलो भाई Soles ਲੈ ਹੀ ਗਿਆ ਲੈ ਜੀ ਬੰਦਾ ਖੁਸ਼ ਹੋ ਗਿਆ ਉਹ ਨਿਕਲ ਜੇਗਾ ਹੈ ਮਸ਼ੀਨ ਤੇ ਪਾਣੇ ਆ ਕਿਸੇ ਕੰਮ ਦਾ ਨਹੀਂ ਬੈਠਾ ਕੰਮ ਦਾ ਨਹੀਂ ਸਾਲਾ ਝੋਟਾ ਦਾ ਝੋਟਾ ਹੀ ਹੁੰਦਾ ਫਿਰ ਵੇਖ ਲਾ ਕੇ ਆ ਸੁਬਹ ਆ ਕੈਨਲ ਵੀ ਬਜਾਈਏ ਬੇਲ ਵਾਲੇ ਉਹ ਫਿਰ ਇਹਦਾ ਬੱਤਰ ਤੋਂ ਘੱਟ ਸੀ ਨਾ ਮਿੱਟੀ ਪਲਾ ਕੇ ਥੱਲੇ ਪਾਈ ਸੀ ਪਾਣੀ ਲਾ ਲਓ ਜੀ ਕਿਵੇਂ 855 ਬਾਰੇ ਤਾਂ ਦੱਸ ਦੋ ਕੀ ਦੱਸੀਏ ਹੁਣ ਆਪ ਹੀ ਵੇਖੀ ਜਾਓ ਖੁਸ਼ ਹੋਇਆ ਹੋਇਆ ਬੰਦਾ
ਤੋਂ ਨਿਕਲਿਆ ਨਹੀਂ, ਸੋਰੀ ਸੋਨਾਲੀਕਾ ਕੋ ਨਿਕਲਿਆ ਨਹੀਂ, 855 ਨੇ ਕੱਢਤਾ।